वाहेगुरु जी का खालसा वाहेगुरु जी की फतेह। असी इस वेले पहुंचे हाँ रोम की धरती उत्ते गुरद्वारा गुरु हरगोबिंद सेवा सोसायटी रोम इटली। तुहानू सारयां नू पता कि इस गुरु घर तों कलू नगर कीर्तन दियां ओह तैयारियां कीतियां जा रही ने ते कलू 24 तरीक यानी कि रोम दे विच नगर कीर्तन निकलेगा गुरु महाराज की अपार कृपा दे सदका। ते आपां हुण तुहानू लैके चलदे हाँ अंदर जिस हाल दे विच संगतां वालों तैयारी जिहड़ी ओह कीती जा रही आ। ये शुरुआत देखिए कि शुरुआत सिंह डटे हुए ने प्याजा की सेवा चल रही है। तो हम अगे आप चलते हैं कि वख वख चीज़ों को लैके लंगर लगने ने कल ये सारा स्टॉक जो इतने पिया देख सकते हो ये सारा कलू संगत को जोड़ा उ नगर कीर्तन के छकाया जाना चाहे ये जूस होवे चाहे वक् वक् तरह के लंगर कढ़ी चौलों का लंगर फ्रूट चाट। तो इधर आप जो आप गल करिए इधर बीबिया वाला साड़िया भैन का पूरा योगदान इस देख सकते हो कि इस वे जी प्रशादियों की पूरी सेवा चल रही है तो प्रशादे पक रहे हैं तो पूरी जोर शोर के नाल वो तैयारी हो रही है। इधर जड़े सवेर नूं जड़ा चाह पानी का लंगर चलना आ उहदे विच पकौड़िया की तैयारी वो हो चुकी आ। पकौड़े सारे तैयार ने ते ब्रेड पकौड़ा इधर नौजवान टिक्कियां भी तैयार कर रहे हैं। तो इधर होर साढ़े जिहड़े आ उह सेवा चल रही है तुसीं देख सकते हो स्क्रीन के उत्ते कि कल नूं इह जिहड़ियां ब्रेड का पकौड़े का लंगर चलना उहदी जिहड़ी तैयारी है कीती जा रही है। इधर आप गल करिए टिक्कियां बन रही ने इधर नौजवान डटे हुए ने इधर साड़िया भैन जिहड़ियां प्याजा की सेवा वो चल रही है। तो कल जिहड़ियां वख वख तरह दियां सब्जियां दालां वो तैयार होणगे ते ये नौजवान पूरे जोरां शोरां दे नाल पूरे जोश दे नाल जिहड़ी अपनी सेवा कर रहे ने। ते उधर साढ़े सिंह साहब ये चौल मान रहे जी भाई साहब जी वाहगुरु जी का खालसा वाहगुरु जी की फतेह। जी की कहना चाहोगे जी किवें चल रही तैयारियां विसाखी दी सारयां नूं लख लख वधाई होवे जी। बहुत रोमा नगर कीर्तन दे पहुंच दी सामने कृपालता करनी जी सेवा जोरा शोरा ते सारयां नूं कृपालता सेवा जी सब हो जी वाहगुरु जी का खालसा वाहगुरु जी की फतेह। जी ये देखो जी ये अपनी पूरी तैयारी हो जाऊगा जी तकरीबन 12-1 बजे जाना मेरे ख्याल पूरी तैयारियां चल रही तकरीबन सारी अपनी टिक्की भी बन गई जी चाहे फ्रूट वजो समान जरा इतना भिजवाया गया संगत अपने हथी सेवा कर रही ने। हाँ जी जी साढ़े नाल जी इसलिए गुरविंदर कुमार जी यानी बिट्टू लाला जी उन्होंने स्वागत करने वाई भाजी वाहगुरू जी का खालसा वाहगुरू जी की फतेह। जी ये साडे दर्शकों नूं दसो जी इस वेले किदां तैयारियां किवें चल रही ने। देखो जी ताडे सामने देखो संगत देखिए किन्नियां गद्दां तों इन्ना चाया ना सारी संगतां नूं जी जिद्दां जिद्दां अपने कम्मां तों वेले हुंदे आ आ के सेवा दा सारे जटे होए आ साडे वल्लों समूची सिख कौम नूं इस महान नगर कीर्तन दीआं बहुत बहुत वधाईआं जी। वाहगुरू जी का खालसा वाहगुरू जी की फतेह। जी ते बिल्कुल जी इधर ये इधर तैयारी हो रही है जी भाई साहब जी वाहगुरु जी का खालसा वाहगुरू जी फतेह। जी ये दसो साडे दर्शकों नूं इस वेले की चल रहे हैं जी की कर रहे हो। जी टिक्की चल रही है टिक्की बन रही है जी जो नौजवानों वालों लंगर है जी टिक्की का जी
ਨੌਜਵਾਨਾਂ ਨੇ ਸੇਵਾ ਲੱਤੀ ਹੈ ਜੀ ਟਿੱਕੀ ਦੀ ਜੀ। ਭਾਈ ਸਾਹਿਬ ਜੀ, ਇਹ ਸੰਗਤਾਂ ਜਿਹੜੀਆਂ ਰੋਮ ਨਗਰ ਕੀਰਤਨ ਦੇ ਵਿੱਚ ਪਹੁੰਚ ਰਹੀਆਂ ਨੇ, ਇਹ ਕਿਹੜੇ ਕਿਹੜੇ ਜਗ੍ਹਾ ਤੋਂ ਪਹੁੰਚ ਰਹੀਆਂ ਨੇ, ਇਹ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜੀ? ਤਕਰੀਬਨ ਸਾਰੀ ਆਪਣੀ ਇਟਲੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ ਜੀ, ਨੌਰਥ ਵੱਲੋਂ ਜੀ, ਏਸ਼ੀਆ ਸਾਈਡ ਤੋਂ ਜੀ, ਲਤੀਨਾ ਸਾਈਡ ਤੋਂ, ਅਤੇ ਰੋਮ ਤਾਂ ਤਕਰੀਬਨ ਸਾਰੀ ਹੈ ਜੀ। ਅਤੇ ਬਹੁਤ ਸ਼ਰਧਾ ਜੀ ਲੋਕਾਂ ਦੇ ਮਨਾਂ ਦੇ ਵਿੱਚ ਇਸ ਨਗਰ ਕੀਰਤਨ ਦੀ ਜੀ, ਅਤੇ ਇਸ ਕਰਕੇ ਤਿਆਰੀਆਂ ਜ਼ੋਰ ਸ਼ੋਰ ਨਾਲ ਚੱਲ ਰਹੀਆਂ। ਬਹੁਤ ਬਹੁਤ ਧੰਨਵਾਦ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਗੁਰੂ ਘਰ ਦੇ ਅੰਦਰ ਹਾਲ ਦੇ ਵਿੱਚ ਆਪਾਂ ਪਹੁੰਚੇ ਹਾਂ ਜੀ। ਸ੍ਰੀ ਗੁਰੂ ਹਰਗੋਬਿੰਦ ਸੇਵਾ ਸੁਸਾਇਟੀ ਰੋਮ, ਜਿੱਥੇ ਕੱਲ੍ਹ ਨੂੰ ਰੋਮ ਦੀਆਂ ਸੰਗਤਾਂ, ਹੋਰ ਬਾਕੀ ਆਲੇ ਦੁਆਲੇ ਦੀਆਂ ਸੰਗਤਾਂ, ਉਹਨਾਂ ਵੱਲੋਂ ਨਗਰ ਕੀਰਤਨ ਦੀ ਜਿਹੜੀ ਉਹ ਤਿਆਰੀ। ਇਹ ਗੁਰੂ ਘਰ ਦੇ ਆਪਾਂ ਪਿਛਲੇ ਪਾਸੇ ਪਹੁੰਚ ਚੁੱਕੇ ਹਾਂ ਜੀ, ਜਿੱਥੇ ਸਟੇਜ ਜਿਹੜੀ ਲਗਾਈ ਜਾਣੀ ਉਹਦੀਆਂ ਤਿਆਰੀਆਂ। ਇੱਥੋਂ ਸਟੇਜ, ਕਿਉਂਕਿ 2 ਸਾਲ ਤੋਂ ਦੇਖਿਆ ਜਾਵੇ ਵੱਧਦਾ ਸਮਾਂ ਹੋ ਚੁੱਕਿਆ ਕਿ ਨਗਰ ਕੀਰਤਨ ਨਹੀਂ ਹੋ ਸਕਦਾ, ਤਿਆਰੀਆਂ ਪੂਰੀਆਂ ਸਨ ਸਾਡੀਆਂ, ਸਟੇਜ ਦੀ ਪੂਰੀ ਤਿਆਰੀ ਸੀਗੀ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ 3 ਸਾਲ ਦਾ ਇਹ ਟਾਈਮ ਵਿੱਚ ਪੈਣ ਦੇ ਕਾਰਨ ਜਿਹੜੀ ਆ ਉਹ ਸਟੇਜ ਇੱਥੇ ਹੀ ਪਈ ਸੀ। ਹੁਣ ਉਹਦੀ ਅੱਜ ਸਟੇਜ ਨੂੰ ਅਸੀਂ ਬਾਹਰ ਕੱਢ ਕੇ ਆਪਣੇ ਨੌਜਵਾਨ ਤੁਸੀਂ ਦੇਖ ਰਹੇ ਹੋ, ਅਤੇ ਉਹ ਇਸਲੇ ਸਫਾਈ ਉਹਦੀ ਕਰਕੇ ਅਤੇ ਹੁਣ ਉਹਨੂੰ ਵੈਨਾਂ ਦੇ ਵਿੱਚ ਲੱਦ ਕੇ ਰੋਮ ਜਿਹੜਾ ਪਿਆਸਾ ਵਿਤੋਰੀ ਆ ਉੱਥੇ ਲੈ ਕੇ ਲਿਜਾਇਆ ਜਾਵੇਗਾ, ਅਤੇ ਉੱਥੇ ਜਿਹੜੀ ਸਟੇਜ ਅੱਜ ਸੱਜ ਜਾਣੀ ਆ, ਅਤੇ ਤਕਰੀਬਨ ਅੱਜ ਸਾਰੀ ਰਾਤ ਹੀ ਇਹਨਾਂ ਨੌਜਵਾਨਾਂ ਨੇ ਉੱਥੇ ਸੇਵਾ ਕਰਨਗੇ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਾਲ ਸਾਹਿਬ, ਕਿਵੇਂ ਚੱਲ ਰਹੀਆਂ ਤਿਆਰੀਆਂ, ਦੱਸੋ ਜੋ ਦਰਸ਼ਕਾਂ ਨੂੰ। ਜੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਜੀ ਤਿਆਰੀਆਂ ਜੀ, ਬੜੀ ਕਿਰਪਾ ਮਹਾਰਾਜ ਜੀ। ਅਤੇ ਥੋੜ੍ਹੀ ਜਿਹੀ ਜਾਣਕਾਰੀ ਸਾਰੇ ਦਰਸ਼ਕਾਂ ਨੂੰ ਦਿਓ ਕਿ ਕੱਲ੍ਹ ਨੂੰ ਕੀ ਪ੍ਰੋਗਰਾਮ ਆ, ਕਿੰਨੇ ਵਜੇ ਤੁਹਾਡੀ ਸ਼ੁਰੂਆਤ ਹੋਣੀ ਆ, ਅਤੇ ਮਹਾਰਾਜ ਦਾ ਪ੍ਰਕਾਸ਼ ਕਿੰਨੇ ਕੁ ਵਜੇ ਤੁਸੀਂ ਲੈ ਕੇ ਜਾਣਾ? ਮਹਾਰਾਜ ਦਾ ਪ੍ਰਕਾਸ਼ ਸਵੇਰੇ ਤਕਰੀਬਨ 10 ਵਜੇ ਦੇ ਕਰੀਬ ਕਰਾਂਗੇ ਜੀ ਉੱਥੇ ਜੀ। ਨਗਰ ਕੀਰਤਨ ਦੇ ਜਿਹੜੀ ਆਰੰਭਤਾ ਹੋਏਗੀ ਉਹ ਤਕਰੀਬਨ 1:30 ਵਜੇ ਦੇ ਕਰੀਬ, ਸਵਾ 1 ਤੋਂ 1:30 ਵਜੇ ਦੇ ਕਰੀਬ ਦੀ ਸਾਨੂੰ ਪਰਮਿਸ਼ਨ ਹੈਗੀ ਆ ਜੀ। ਸੰਗਤਾਂ ਵੱਧ ਚੜ੍ਹ ਕੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਲਓ ਜੀ, ਸਾਡੇ ਨਾਲ ਦਇਆਨੰਦ ਜੀ, ਸਾਡੇ ਮੁੱਖ ਸੇਵਾਦਾਰ ਨੇ ਜੀ ਇੱਥੇ ਦੇ, ਬਹੁਤ ਮਿਹਨਤੀ ਨੇ ਅਤੇ ਹਰ ਵੇਲੇ ਗੁਰੂ ਘਰ ਦੇ ਨਾਲ ਜੁੜੇ ਹੋਏ, ਇਹਨਾਂ ਦੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ। ਦਇਆਨੰਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਦਿਓ ਜੀ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਜੀ। ਸਾਰੀ ਜਗਤ ਦੇ ਗੁਰਸਿੱਖਾਂ ਨੂੰ ਬਹੁਤ ਬਹੁਤ ਵਧਾਈ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸ ਟਾਈਮ ਦੇ ਵਿੱਚ ਜੋ ਵਿਸਾਖੀ ਦੇ ਪ੍ਰੋਗਰਾਮ ਹੈ ਉਹਦੇ ਵਾਸਤੇ ਸਾਰਿਆਂ ਨੂੰ ਵਧਾਈ ਜੀ, ਅਤੇ ਸਾਰੀਆਂ ਸਿੱਖ ਸੰਗਤਾਂ ਹੁੰਮ ਹੁੰਮਾ ਕੇ ਪ੍ਰੋਗਰਾਮ ਵਿੱਚ ਕੱਲ੍ਹ ਨੂੰ 11 ਵਜੇ ਤੋਂ ਲਾ ਕੇ ਸ਼ਾਮਾਂ ਨੂੰ 6 ਵਜੇ ਤੱਕ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ ਜੀ, ਅਤੇ ਸਾਰੇ ਤਨੋਂ ਮਨੋ ਤਨੋਂ ਸੇਵਾ ਕਰਨ ਜੀ। ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਹੋਰ ਸਵੇਰ ਸਾਗਰ ਨਾਲ ਸਿੰਘ ਮੌਜੂਦ ਨੇ ਜੀ, ਭਾਈ ਮਨਜੀਤ ਸਿੰਘ ਜੀ ਜੇ ਸੇਵਾਦਾਰ ਨੇ ਜੀ ਇਸ ਗੁਰੂ ਘਰ ਦੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ, ਕੀ ਕਹਿਣਾ ਚਾਹੁੰਗੇ ਜੀ ਅੱਜ ਦਰਸ਼ਕਾਂ ਨੂੰ ਇਸ ਕੱਲ੍ਹ ਨੂੰ ਜਿਹੜੀ ਆ ਖਾਲਸਾ ਸਾਜਨਾ ਦਿਵਸ ਦੇ ਮੁੱਖ ਦਿਹਾੜੇ ਦੇ ਉੱਤੇ ਜਿਹੜੇ ਰੋਮ ਦੀਆਂ ਸੰਗਤਾਂ ਵੱਲੋਂ ਨਗਰ ਕੀਰਤਨ ਦੀ ਤਿਆਰੀ ਕੀਤੀ ਜਾ ਰਹੀ ਆ, ਉਹਦੇ ਬਾਰੇ ਦਰਸ਼ਕਾਂ ਨੂੰ ਜ਼ਰੂਰ ਥੋੜ੍ਹਾ ਜਿਹਾ ਦੱਸੋ। ਹਾਂਜੀ, ਬਹੁਤ ਬਹੁਤ ਜੀ, ਸਾਰੀਆਂ ਸੰਗਤਾਂ ਜਿਹੜੀਆਂ ਤੁਸੀਂ ਦੇਖਿਆ ਹੋਣਾ, ਅੰਦਰ ਵੀ ਆਪਣੀਆਂ ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਸੇਵਾਵਾਂ ਕਰਨ ਲੱਗੀਆਂ, ਅਤੇ ਬਾਹਰ ਸਾਡੇ ਵੀਰ ਜਿਹੜੇ ਆ ਉਹ ਸਾਰਾ ਇੱਥੋਂ ਮਤਲਬ ਸਮਾਨ ਜਿਹੜਾ ਚੱਕ ਕੇ ਅਸੀਂ ਜਿੱਥੇ ਉਹ ਨਗਰ ਕੀਰਤਨ ਦੀ ਸ਼ੁਰੂਆਤ ਹੋਣੀ ਉੱਥੇ ਲੈ ਕੇ ਜਾਣਾ, ਅਤੇ ਉਸੇ ਚੀਜ਼ ਨੂੰ ਲੈ ਕੇ ਜਿੱਦਾਂ ਤੁਸੀਂ ਦੱਸਿਆ ਵੀ ਕਾਫੀ ਦੇਰ ਤੋਂ 3-4 ਸਾਲ ਤੋਂ ਜਿਹੜਾ ਬਲੋਕ ਹੋਇਆ ਸੀ ਸਾਡੀ ਸਟੇਜ ਸਾਰੀ ਉਹ ਲੋਹੇ ਦੀ ਬਣੀ ਹੋਈ ਆ, ਅਤੇ ਉਹਦੀ ਸਫਾਈ ਸਾਰਾ ਹੁਣ ਕਰਕੇ ਹਟੇ ਆ, ਅਤੇ ਅੱਜ ਰਾਤ ਤੱਕ ਉੱਥੇ ਜਾ ਕੇ ਟੈਂਟ ਲਾ ਕੇ ਤਾਂ ਸਾਰਾ ਅਸੀਂ ਸਮਾਨ ਜਿਹੜਾ ਉੱਥੇ ਪਹੁੰਚਾਉਣਾ, ਅਤੇ ਇਸ ਕਰਕੇ ਬਹੁਤ ਹੀ ਖੁਸ਼ੀਆਂ ਭਰਿਆ ਜਿਹੜਾ ਕੱਲ੍ਹ ਦਾ ਦਿਨ ਆ। ਸੰਗਤਾਂ ਬਹੁਤ ਹੁੰਮ ਹਵਾ ਕੇ ਜਿਹੜੀਆਂ ਸੇਵਾ ਕਰਦੀਆਂ, ਅਤੇ ਖਾਲਸੇ ਦੀਆਂ ਸਾਜਨਾ ਦਿਵਸ ਦੀਆਂ ਜਿਹੜੀਆਂ ਸੰਗਤਾਂ ਨੂੰ ਸਾਰੀਆਂ ਨੂੰ ਰੋਮ ਦੀਆਂ। ਮਨਜੀਤ ਸਿੰਘ ਜੀ, ਇੱਕ ਗੱਲ ਦੱਸਿਓ ਵੀ ਕਿੱਥੋਂ ਕਿੱਥੋਂ ਸੰਗਤਾਂ ਆ ਰਹੀਆਂ ਨੇ ਰੋਮ ਦੇ ਵਿੱਚ? ਇਹ ਜੀ ਸਾਰਾ ਲਾਸੀ, ਉਹ ਜਿੱਦਾਂ ਇੱਥੋਂ ਸਾਡੇ ਸ਼ਹਿਰ ਪੈਂਦੇ ਆ, ਸਾ ਬਾਉਦੀਆ ਪੈਂਦਾ ਇੱਥੋਂ ਹੈਗਾ ਜੀ, ਇੱਥੋਂ ਪੈਰਾਚੀਨਾ ਪੈਂਦਾ, ਸਾਡਾ ਪੁੰਤੀਨੀਆ ਪੈਂਦਾ, ਲਵੀਨੀਓ ਹੈਗਾ ਜੀ, ਸਾਰਾ ਜਿਹੜਾ ਲਾਸੀ ਉਹ ਜਿਹੜਾ ਜੋਨ ਆ ਉੱਥੋਂ ਦੀਆਂ ਸਾਰੀਆਂ ਸੰਗਤਾਂ ਜਿਹੜੀਆਂ ਇੱਥੇ ਰੋਮ ਦੇ ਨਗਰ ਕੀਰਤਨ ਜਾਂਦੀਆਂ, ਕਿਉਂਕਿ ਸਭ ਤੋਂ ਪਹਿਲਾਂ ਇਟਲੀ ਦੇ ਵਿੱਚ ਰੋਮ ਤੋਂ ਜਿਹੜਾ ਨਗਰ ਕੀਰਤਨ ਜਿਹੜਾ ਸੀ ਉਹ ਸ਼ੁਰੂ ਹੋਇਆ ਸੀ ਜੀ, ਤੇ ਉਸ ਕਰਕੇ ਸੰਗਤਾਂ ਦਾ ਕਾਫੀ ਉਤਸ਼ਾਹ ਹੁੰਦਾ ਹੈ ਰੋਮ ਦਾ ਜਿਹੜਾ ਨਗਰ ਕੀਰਤਨ ਦੇਖਣ ਵਾਸਤੇ ਜੀ। ਕਿੰਨੀਆਂ ਕੁ ਸੰਗਤਾਂ ਦੇ ਪੁੱਜਣ ਦੀ ਉਮੀਦ ਹੈ ਜੀ? 5 ਤੋਂ 5,000 ਸੰਗਤਾਂ ਦਾ ਮਤਲਬ ਅਨੁਮਾਨ ਆ ਕਿ ਸਵੇਰ ਨੂੰ ਜਿਹੜਾ ਇਕੱਠ ਹੋਊਗਾ 5 ਤੋਂ 6,000 ਜਿਹੜਾ, ਤੇ ਕਾਫੀ ਉਹਦੀ ਪਰਮਿਸ਼ਨ ਵੀ ਇੰਨੀ ਕੀ ਹੁੰਦੀ ਆ ਕਿਉਂਕਿ ਸੈਂਟਰ ਪੈਂਦਾ ਇਹ ਜੀ ਹਿਸਟੋਰੀਕਲ ਜਗ੍ਹਾ, ਤੇ ਜਿੰਨੀ ਕੁ ਫਿਰ ਪਰਮਿਸ਼ਨ ਹੁੰਦੀ ਆ ਉਸ ਹਿਸਾਬ ਨਾਲ ਹੁੰਦੀ ਆ ਕਿ ਸੰਗਤਾਂ ਦਾ ਇਕੱਠ ਜਿਹੜਾ ਹੁੰਦਾ, ਤੇ ਬਾਹਰੋਂ ਬਾਹਰੋਂ ਫਿਰ ਨਹੀਂ ਮਤਲਬ ਸੱਦਾ ਪੱਤਰ ਦਿੱਤੇ ਜਾਂਦੇ,
जी बहुत बहुत धन्यवाद जी, वाहेगुरु जी का खालसा वाहेगुरु जी। बिल्कुल जी, तैयारियां इस वे हो चुकियां ने जी। इस वे जिहड़े अपने नौजवान ने सवेर दे ही तकरीबन तड़के दे अज लगे ने, चाहे वह लंगरां दी सेवा होवे, चाहे बाहर स्टेज नूं संभालण दी सेवा होवे, ते जां किसे तरह दी सेवा होवे, तनो मनो ध्यानो सेवा संगतां उह कर रहियां ने। ते आपां हुण चल कल नूं तुहानूं चलांगे लै के रोम दे विच, जिथे नगर कीर्तन दी उह शुरुआत होणी आ कल नूं तकरीबन, जिद्दां दस्सिया गया समां 1 तों 1:30। देखदे रहो KTV, जुड़े साडे नाल, धन्नवाद, रब रखा।